दोस्तों ये टांगा एक्चुअल पहला दी गड्डी इनू कहा जाता है। हाँ जी मेरे दोस्तों की हाल चाल है, उम्मीद है सारे वधिया होंगे। तो अज फिर थोड़े वास्ते एक बहुत ही स्पैशल जिहा कंटेंट है। वैसे मैं कभी भी ये व्लॉग नहीं किया, तो जस्ट अपने इदा बाई हुणी ने हरमीत हुणी ठीक है जेंटे हुणी तो इन्होंने इनवाइट किया सी भी अपना बाई है एक। वैसे वो बहुत सारे मेलों भी पार्टीसपेट करते हैं, उदा भी लाइक करवाते रहने। इन्हों ने घोड़ियां भी रखी हुई लाइक जिन्होंने आप हॉर्स वगैरह भी कह दें है ना। बहुत सारे लोग बहुत इनू लाइक भी करते हैं, मेले भी लगते हैं। तो अपने बटाले एरिए बड़े फेमस बंदे आ। तो हरमीत कहता भी आप चलेंगे तो आप तेन कुछ नाम भी विखाने है ना। मैंने भी लगे भी चलो जो वधिया चीज़ हो आप तुम्हें क्रिएट करके दसांगे। तो इस करके अं अज उत्थे आए हुए हैं। पहला थोनू अपने बंद मिला की हाल चाल है भाई? ठीक ठाक है की हाल है? ठीक ठाक है। ये बाई हुणी नवे ने ठीक है, हरमीत इंट्रोड्यूस करूगा पहला दे। साडा मासी पुत है जी। अच्छा फुटबॉल दा प्लेयर, ऑलराउंडर, इंटरनेशनल प्लेयर। की नाम की है भाई अपना? वह मेरा नाम जी वीर बिक्रमजीत सिंह। ओदा की नाम चलता है? एक निकनेम भी हुंदे ना साडे। छोटा नाम बिक्का चलता है जी। बिक्का चलता ठीक है। आपा हैगे कित्थों आ वह? मैं जी बजीत चक, मेरा पिंड okay. शहरा मज्जा सिंह दे नाल ओदे लागले बने ठीक है। तो ये तुम्हें सानू पता ही है, बड़े चिरां दी वेट कर रहे सी साडा शुकली बंदा है। तेनू लोगों ने बहुत मिस किया वैसे। तो तू पहला दस दियो लोगों भी गया कित्थे? हड़ नाल नाराज हो गया कि घर छड्ड गया है कि जा घर दिया करता है? खोंदे पियोंदे नहीं बहुता है फिर मैं भी नहीं। अच्छा पार्टी बदलने बारे सोचा? पार्टी बदलने सोचा। अच्छा पर जिथे गया ही ओदा होर भुखे मारे फिर वापस आना पिया। वापस आना पै गया। अच्छा अरे ओ की कहन डिया अरवीते है? बुजुर्ग हो गए ना मल के चिट्टियां दाड़ियां वाले सुखना हुण भी चलो माड़ी मुड़ी हैगी। जराने पाए सचे सुचे जराने पाए साडी टीम ही नहीं तगड़ी बड़ी गुरु महाराज की कृपा टीम ते अहीं चाहुंदे परमात्मा अगे अरदास करदे आं परमात्मा इदां सारे वीरां दा प्यार बनाई रखे। नहीं वधिया गल है, मैं भी वेखण डिया सी ते मैनूं लग्गिया कि दिखाउणा भी चाहीदा वी इदां दे वी सर्कल हुंदे आ वी इह वी शौक हुंदे आ। वैसे मैनूं पता बहुत महंगे शौक ने ते आम जिहड़ा साडे वर्गे जे गड्डियां ते रखी बैठे पर अहीं बहुत सारा जिहड़ा यूथ है इस चीज़ तों वांझा है कि लाइक उन्होंने ये चीज़ों के शौक पता ही नहीं अजे पे की वैल्यू आ कितों तक है गया क्योंकि वो अजकल गड्डियां दे शौक पाल के बह गए है ना। छोटे वीर ने इन्हों का सबवे इतने बिल्कुल नाल ही जो सू सू कुछ टाइम मिलता भरा बैठ के चाह शाह पी दी गप शप मारी दी आके ये बहुत लोगों कट्ठिया रखते हैं। ये साढ़े दार सिंह भिंडर वीर जी आना हर किसानी जो मोर्चा संघर्ष चलिया वध चढ़ के उदों भी योगदान पाया अज भी सारी टीम कट्ठिया रखते बड़ा प्यार ठीक है। लो जी साढ़े वीर होनी कृपाल सिंह संधु। वाहेगुरू जी का खालसा वाहेगुरू जी की फतेह। सारे व्यूअर गुरु प्रवान फतेह प्रवान करनी जी वाहेगुरू जी का खालसा वाहेगुरू जी की फतेह। आओ जी यानू पहला दे अंदर नू तुरिए माड़ा जा ते सड़क दे आपां रौनक मेला ना ए तुसीं नाल नाल दस्सी भी जाओ भी जस्ट तुहाडे शौक ने कि जां की चक्कर है कि अजकल यूथ दे शौक चेंज हो गए क्यों गड्डियां वाल भजदे ने है ना वो चीज़ा तुसीं ये इन्ना खलारा लाइक घोड़िया का किदां ये खर्चा गड्डियां नू भी ज्यादा मैनूं लगदा। वीर जी मैं रहिंदा जे यूएसए अमेरिका डेनवर कोलोराडो ठीक है जी आपां माड़ा जिहा ना फिर तुरदे आ हुंदा नहीं कोई गल नहीं ते डेनवर कोलोराडो रहिंदे आपां ते 3 महीने आपां रहिंदे आ इत्थे अपना पंजाब ते 3 महीने वापस चल जाईदा फिर 3 महीने इत्थे ते 3 महीने फिर वापस उत्थे यूएस चल जाईदा। घोड़ी आपां गुरु साहिब दी कृपा नाल अमरीका च भी रखी आ ते इत्थे भी आपां नूं शौक आ जिन्ने मित्र प्यारे आउंदे तुहाडे सामने आपां अपनी घोड़ी लै के आउंदे इत्थे कोई किराए वाला नहीं ते राइड रखी आ इत्थों जावांगे 2-4 पिंडां दे उत्तों थाणी हो के आवांगे। कोशिश इही आ भी घोड़ी दा शौक वधे कोई एक दो बूटे अज तुहानू लगूगा शौक इह होर नूं जिद्दां वीर ने आख्या मैनूं शेरी लै के दिओ ते एक दो चार बूटे ला के जाइए किते आवांगे छावे ब्याह करांगे। नहीं नहीं सही गल नहीं सही गल है सही गल है होर भी गल है नामी घोड़ा मालवाड़ी ब्रीड सब तो वड्डे घोड़े का जेड़ा बच्चा बहुत उच्चा प्यो 70 इंच कर दिया अपना भाजी ने अपने वीर ने अपना
ਭਾਦਲੇ ਵਾਲੇ ਵੀਰ ਸੁਰਿੰਦਰ ਵੀਰ ਹੁਣੀ ਉਹਨਾਂ ਦੇ ਕੋਲ ਘੋੜਾ ਤੇ ਉਹਦਾ ਬੱਚਾ ਆਪ 68 ਇੰਚ ਕੱਦ ਖੜੀ ਖੜਿਆ ਜੀ ਹਾਂਜੀ ਵੱਡੇ ਮਾਲਵਾੜੀ ਜਿਹੜੇ ਛੂਹਾਂ ਦੇ ਵਿੱਚ ਵਿਨਰ ਹੋਣ ਵਾਲੇ ਜਾਨਵਰ ਆਏ ਇੱਥੇ ਸਾਰਾ ਇੱਕ ਤੋਂ ਇੱਕ ਭਲੀ ਤੋਂ ਭਲੀ ਅਨੁਗ੍ਰਹਿ ਚ ਭਲੀ ਤੋਂ ਭਲੀ ਆ ਆਪਣੇ ਕੋਲ ਇੱਕ ਸਪੈਸ਼ਲ ਬਰੀਡ ਆ ਜਿਹੜੀ ਮੈਂ ਰੱਖੀ ਆ ਜੀ ਸਿੰਧੀ ਸਿੰਧੀ ਚਾਲਬਾਜ ਘੋੜੀ ਆ ਟੂਰਨਾਮੈਂਟ ਜਿੱਤਦੀ ਆ ਠੀਕ ਹੈ ਹਾਂਜੀ ਹਾਂਜੀ ਕਿਉਂਕਿ ਮੈਨੂੰ ਨੌਲੇਜ ਘੱਟ ਆ ਕਰਕੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਵੀ ਕੀ ਹੁੰਦਾ ਤੇ ਅੱਜ ਪੰਜਾਬ ਚ ਜਾਂ ਕਹਿ ਸਕਦੇ ਹਾਂ ਕਿ ਇੰਡੀਆ ਚ ਵੈਸੇ ਸਾਰ ਨੂੰ ਤਕੜਾ ਜਾਂ ਫੇਮਸ ਘੋੜਾ ਕਿਹੜਾ ਵੈਸੇ ਕੋਈ ਬੜੇ ਘੋੜੇ ਤੁਹਾਨੂੰ ਬਾਜ ਦਾ ਨਾਂ ਲੈ ਕੇ ਦੱਸਿਆ ਦੁਨੀਆ ਭੱਲੇ ਤੋਂ ਭੱਲੀ ਜੇ ਇਹਦੇ ਕਰੋੜਾਂ ਰੁਪਏ ਘੋੜੇ ਆ ਅੱਜ ਕੱਲ੍ਹ ਤੇ ਘੋੜਿਆਂ ਦੀ ਮੀਟਿੰਗ ਫੀਸ 2 ਲੱਖ ਰੁਪਈਆ ਜੇ ਜਿਹੜੇ ਬੰਦੇ ਕਹਿ ਦਿੰਦੇ ਵੀ ਮੈਂ ਗੱਡੀ ਰੱਖੀ ਆ ਤੂੰ ਘੋੜਾ ਰੱਖਿਆ ਉਹਨਾਂ ਦੀ ਮੀਟਿੰਗ ਫੀਸ 2 ਲੱਖ ਆ ਆਪਣਾ ਮੁੱਲ ਕੀ ਆ ਉਹ ਛੱਡ ਦਿਓ ਉਹ ਛੱਡ ਹੀ ਦਿਓ ਹਾਂਜੀ ਕਰੋੜ ਤੋਂ ਥੱਲੇ ਘੋੜਾ ਨਹੀਂ ਜੇ ਹੈਗਾ ਨਹੀਂ ਹੈਗਾ ਠੀਕ ਹੈ ਇਹ ਵੀ ਗੱਲ ਹੈਗੀ ਤੇ ਬਾਈ ਆਓ ਤੁਹਾਨੂੰ ਨਾਲ ਹੋਰ ਵੀ ਦਿਖਾਉਂਦੇ ਆ ਇੱਥੇ ਇੰਟਰੋਡਿਊਸ ਕਰਦੇ ਇਹ ਵੀ ਸਪੈਸ਼ਲ ਲੱਗਦਾ ਕੁਝ ਇਹ ਕਿਹੜੀ ਬਰੀਡ ਹੈ ਇਹ ਫ੍ਰੈਂਚ ਬੁਲਡੋਗ ਆ ਅੱਛਾ ਬਲੂ ਕਲਰ ਦੀ ਓਕੇ ਇਹ ਚਾਈਨਾ ਤੋਂ ਇੰਪੋਰਟ ਆ ਠੀਕ ਹੈ ਅੱਛਾ ਚਾਈਨਾ ਤੇ ਥਾਈਲੈਂਡ ਤੋਂ ਇੰਪੋਰਟ ਕੁੱਤੀਆਂ ਨੇ ਦੋਨੋਂ ਹੀ ਹੈ ਇਹ ਬਾਈ ਤੁਹਾਡੇ ਨੌਲੇਜ ਦੀਆਂ ਚੀਜ਼ਾਂ ਨੇ ਸਾਰੀਆਂ ਅੱਜ ਤੁਹਾਨੂੰ ਇੱਥੇ ਮਿਲਣ ਲੱਗੀਆਂ ਤੇ ਬਾਕੀ ਇਹ ਕਿੱਥੋਂ ਵੈਸੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ ਮੈਂ ਗੁਰਦਾਸਪੁਰ ਤੋਂ ਅੱਛਾ ਜੀ ਆ ਘੋੜਿਆਂ ਕਰਕੇ ਹੀ ਆ ਭਰਾ ਸੰਧੂ ਭਰਾ ਨਾਲ ਸਾਰੇ ਜਣੇ ਕੇ ਠੀਕ ਹੈ ਤੇ ਉਹਦੀ ਵਜ੍ਹਾ ਕਰਕੇ ਫਿਰ ਅੱਜ ਇੱਥੇ ਬੰਦੇ ਨਹੀਂ ਵਧੀਆ ਗੱਲ ਹੈ ਵਧੀਆ ਗੱਲ ਹੈ ਆਓ ਬਾਈ ਤੁਹਾਨੂੰ ਅੰਦਰ ਹੋਰ ਵੀ ਦਿਖਾਉਂਦੇ ਆ ਚੀਜ਼ਾਂ ਸਪੰਸਰ ਸਾਹਿਬ ਚਲੋ ਤੁਹਾਨੂੰ ਵੱਧ ਪਤਾ ਹੁਣ ਤੁਸੀਂ ਨੌਲੇਜ ਵੀ ਰੱਖਣੀ ਪੈਣੀ ਹੈ ਵੀ ਕੀ ਹੈਗਾ ਕਿਉਂਕਿ ਮੈਨੂੰ ਤੇ ਅੰਦਾਜ਼ਾ ਹੈ ਨਹੀਂ ਇਸ ਚੀਜ਼ ਦਾ ਤੇ ਟੋਬੀ ਫ੍ਰੈਂਕ ਬਾਈ ਮੈਨੂੰ ਘੱਟ ਪਤਾ ਹੈ ਇਸ ਕਰਕੇ ਜੇ ਕਿਸੇ ਕੋਈ ਚੀਜ਼ ਰਹਿ ਵੀ ਜਾਊਗੀ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਜਾਂ ਦੱਸ ਦਿਓ ਇਹ ਘੋੜੀਆਂ ਨੁਕਰੀਆਂ ਘੋੜੀਆਂ ਪਿਓਰ ਵਾਈਟ ਹੁੰਦੀਆਂ ਜੀ ਅੱਛਾ ਇਹ ਪੇੜੀ ਨੁਕਰੀ ਘੋੜੀ ਹੁੰਦੀ ਹੈ ਪਿਓਰ ਵਾਈਟ ਹੁੰਦੀ ਹੈ ਪਿਓਰ ਵਾਈਟ ਆ ਇਹਦੇ ਵਿੱਚ ਕੋਈ ਸਪੌਟ ਨਹੀਂ ਹੋਊਗਾ ਸਪੌਟਲੈਸ ਘੋੜੀਆਂ ਹੈਗੀਆਂ ਇਹਦੀ ਖਾਸੀਅਤ ਕੀ ਹੈ ਲਾਈਕ ਇਹਨੂੰ ਵੈਸੇ ਨੁਕਰਾ ਕਹਿੰਦੇ ਪਿਓਰ ਵਾਈਟ ਕਲਰ ਵਾਈਸ ਕਹਿੰਦੇ ਆ ਅੱਛਾ ਕਲਰ ਵਾਈਸ ਕਹਿੰਦੇ ਆ ਕਲਰ ਹੈ ਪੂਰਾ ਵਾਈਟ ਆ ਠੀਕ ਹੈ ਜੀ ਹਾਂਜੀ ਤੇ ਕੋਈ ਸਪੌਟ ਨਹੀਂ ਹੋਊਗਾ ਇਹਦਾ ਕੰਨ ਜੁੜੇ ਹੋਣਗੇ ਤੇ ਇਹਦੀ ਕਿੰਨੀ ਕੁ ਵੈਸੇ ਆਈ ਨਾ ਕਿ ਇਹਨਾਂ ਦੀ ਕਾਸਟ ਵੈਸੇ ਕੋਈ ਹੋਣੀ ਨਹੀਂ ਪਰ ਫਿਰ ਵੀ ਇੱਕ ਅੰਦਾਜ਼ਾ ਕੋਈ ਜਦਾਂ ਕਹਿੰਦੇ ਨੇ ਗੱਡੀਆਂ ਦਾ ਇੱਕ ਮੁੱਲ ਤੇ ਹੁੰਦਾ ਫਿਰ ਵੀ ਕਿਸੇ ਚੀਜ਼ ਦਾ ਇਹ ਤੇ ਲੱਖਾਂ ਚ ਹੀ ਹੈ ਜੀ ਲੱਖਾਂ ਚ ਜਿਹਦਾ ਮੇਰੇ ਕੋਲ ਚੀਜ਼ ਆ ਮੇਰੇ ਕੋਲ ਸਿੰਧੀ ਘੋੜੀ ਆ ਹੁਣ ਸਾਡੇ ਕੋਲ ਅਸੀਂ ਨਹੀਂ ਵੇਚਦੇ ਉਹ ਕਰੋੜ ਵੀ ਕੋਈ ਦਊਗਾ ਅਸੀਂ ਨਹੀਂ ਦਿੰਦੇ ਨਹੀਂ ਓਕੇ ਠੀਕ ਸ਼ੌਕ ਦਾ ਮਾਮਲਾ ਇਹ ਜਿਹਦਾ ਬੱਚਿਆਂ ਨਾਲ ਪਿਆਰ ਪੈ ਜਾਂਦਾ ਇਹਦਾ ਪਿਆਰ ਪੈ ਜਾਂਦਾ ਬਈ ਤੁਸੀਂ ਦੇਖ ਸਕਦੇ ਹੋ ਵੀ ਇਹ ਸ਼ੌਂਕੀਆ ਚੀਜ਼ਾਂ ਨੇ ਤੇ ਬਹੁਤ ਹੀ ਤੁਸੀਂ ਦੇਖ ਲੈ ਮੈਨੂੰ ਇਹਦੇ ਬਾਰੇ ਪਤਾ ਨਹੀਂ ਪਏ ਦੇ ਬਾਰੇ ਮੈਂ ਕੀ ਤੁਹਾਨੂੰ ਇੰਟਰੋਡਿਊਸ ਕਰ ਸਕਦਾ ਇਸ ਕਰਕੇ ਬਾਈ ਹੁਣੀ ਨਾਲ ਨਾਲ ਦੱਸੀ ਵੀ ਜਾਂਦੇ ਆ ਚੀਜ਼ਾਂ ਤੇ ਜਸਟ ਇਹ ਸ਼ੌਂਕ ਵਾਲੀਆਂ ਚੀਜ਼ਾਂ ਨੇ ਤੇ ਬੜੇ ਵੱਖਰੇ ਸ਼ੌਂਕ ਨੇ ਪਹਿਲੀਆਂ ਚ ਇਹ ਸ਼ੌਂਕ ਇਹ ਹੁੰਦੇ ਸੀ ਜਦੋਂ ਗੱਡੀਆਂ ਗੁੱਡੀਆਂ ਦਾ ਮੰਨਦਾ ਕਿ ਨਹੀਂ ਹੁੰਦੇ ਸੀ ਉਦੋਂ ਇਹੀ ਚੀਜ਼ ਹੁੰਦੀਆਂ ਸੀ ਜ਼ਿਆਦਾਤਰ ਰਾਇਲ ਸ਼ੌਂਕ ਇਹੀ ਹੈ ਹਰ ਘਰ ਚ ਕਾਰ ਹੈਗੀ ਆ ਪਰ ਘੋੜੀ ਹੈ ਨਹੀਂ ਘੋੜੀ ਹੈ ਨਹੀਂ ਜ਼ਿਆਦਾ ਐਕਸਪੈਂਸਿਵ ਆ ਕਾਰ ਤੁਸੀਂ ਕਰੋੜ ਦੀ ਵੀ ਲਈ ਆ ਖੜੀ ਆ ਤੇ ਉਹਦਾ ਕੋਈ ਖਰਚਾ ਨਹੀਂ ਪਰ ਜੇ ਤੁਸੀਂ ਘੋੜਾ ਲਿਆ ਵਾ ਉਹਦਾ ਖਰਚਾ ਉਹਨੇ ਦਾਣਾ ਵੀ ਖਾਣਾ ਉਹਨੇ ਪੱਠੇ ਵੀ ਖਾਣੇ ਆ ਉਹਦਾ ਹੋਰ ਵੰਡ ਵਗੈਰਾ ਉਹਦਾ ਖਰਚਾ ਉਹ ਵੀ ਚੱਲਣਾ ਛੋਲੇ ਵਗੈਰਾ ਉਹਦੇ ਖਰਚਾ ਹੈਗਾ ਕੇਅਰ ਵੀ ਮੰਗਦੇ ਕੇਅਰ ਵੀ ਮੰਗਦੇ ਇੱਕ ਮੇਰਾ ਪੈਸੇ ਨਾਲ ਨਹੀਂ ਆਪਾਂ ਸ਼ੌਂਕ ਪੂਰਾ ਹੁੰਦਾ ਇਹਨੂੰ ਪੂਰਾ ਬੱਚਿਆਂ ਨੂੰ ਪਾਲਣਾ ਪੈਂਦਾ ਠੀਕ ਹੈ ਤੇ ਤੁਸੀਂ ਇਹਦੇ ਤੇ ਲਾਈਕ ਕੋਈ ਕੰਪੀਟੀਸ਼ਨ ਵਗੈਰਾ ਵੀ ਲੜਦੇ ਹੋ ਜਾਂ ਜਸਟ ਇਹ ਉਦਾਂ ਹੀ ਜਿਹੜਾ ਸਾਡੀ ਘੋੜੀ ਆ ਨੂਰੀ ਘੋੜੀ ਆ ਉਹਨੇ ਅਰੇਬੀਆ ਚਾਲ ਦੇ ਵਿੱਚ ਫਸਟ ਆਈ ਆ ਅੱਛਾ ਜੀ ਹਾਂਜੀ ਹਾਂਜੀ ਉਹ ਚਾਲ ਦੇ ਕੰਪੀਟੀਸ਼ਨ ਹੁੰਦੇ ਆ ਕੰਪੀਟੀਸ਼ਨ ਹੁੰਦਾ ਹਾਂਜੀ ਠੀਕ ਹੈ ਹੋਰ ਆਪਣੇ ਇੱਥੇ ਘੋੜੇ ਕਿਹੜੇ ਕਿਹੜੇ ਆ ਗਏ ਐਸੇ ਪਹੁੰਚ ਚੁੱਕੇ ਵੈਸੇ ਘੋੜੇ ਆ ਸਾਰੇ ਤੁਹਾਡੇ ਸਾਹਮਣੇ ਇਹ ਫਰਕ ਹੈ ਕੋਈ ਬਰੀਡ ਦਾ ਨਹੀਂ ਨੁਕਰੇ ਜ਼ਿਆਦਾ ਹੈਗੇ ਆ ਉਹਦਾ ਮਾਲਵਾੜੀ ਉਹ ਸਿੰਧੀ ਘੋੜੀ ਉਹ ਲਾਸਟ ਚ ਆ ਆਓ ਫਿਰ ਉਹ ਹੀ ਵੇਖੀਏ ਆਪਾਂ ਆਓ ਤੁਹਾਨੂੰ ਦਿਖਾ ਦਿੰਦੇ ਸਾਡੀ ਹੋਮ ਬਰੀਡ ਆ ਜਾ ਜੰਟੇ ਜੋ ਕੋਈ ਮਾੜੇ ਜੇ ਤੁਸੀਂ ਵੀ ਆਪਣੇ ਜਿਹੜਾ ਚਿੱਟਾ ਕੋਬਰਾ ਕਾਲਾ ਕੁੱਤਾ ਮੈਂ ਪਾ ਕੇ ਆਇਆ ਸਪੈਸ਼ਲ ਨਵਾਂ ਸਵਾ ਕੇ ਵੀ ਮੈਂ ਅੱਜ ਚੜਨਾ ਹੈ ਮੈਨੂੰ ਪਤਾ ਹੈ ਕਿ ਤੁਹਾਡੇ ਸਾਰੀਆਂ ਚਿੱਟੀਆਂ ਆਣੀਆਂ ਹੁਣ ਮੈਂ ਕਾਲਾ ਫਿਰ ਇਹਨੂੰ ਚੜਾਈਏ ਹਰਮੀਤ ਉੱਤੇ ਹਨਾ ਇਹਦੇ ਤੇ ਜੇ ਡਿੱਗ ਡੁੱਗ ਗਿਆ ਤਾਂ ਫਿਰ ਤੇ ਮੈਂ ਚੁੱਕ ਕੇ ਲੈ ਗਿਆ ਕਿੱਥੇ ਗੜੀਆਂ ਬਸ ਕਿ ਮੋਟਰ ਤੇ ਨਹੀਂ ਕੀ ਜੀ ਇੱਕ ਹੈ ਵਾ ਵੀ ਮੇਰੀ ਵੀਡੀਓ ਨਾ ਬਣਾਈ ਜਾਵੇ ਉੱਥੇ ਅੱਛਾ ਠੀਕ ਹੈ ਇਹ ਵੀ ਸਰ ਸੇਮ ਹੀ ਹੈ ਇਹ ਵੀ ਨੁਕਰੀ ਹੈ ਜੀ ਜੇ ਵੀ ਨੁਕਰੀ ਓਕੇ ਸ਼ੌਂਕ ਲਿਆ ਉਹਦਾ ਸਾਡੀ ਰੈਸ਼ ਸ਼ਹਿਰ ਹੈਗੀ ਆ ਸ਼ਹਿਰ ਹੈਗੀ ਅੱਛਾ ਬਾਏ ਬੀਂਗ ਪ੍ਰੋਫੈਸ਼ਨ ਮੈਂ ਪ੍ਰੋਫੈਸਰ ਹੈਗਾ ਬੈਂਡ ਕਾਲਜ ਅੱਛਾ ਹਾਂਜੀ ਹਾਂਜੀ ਠੀਕ ਹੈ ਤੇ ਉਹ ਸਾਡੀ ਸਿੰਧੀ ਘੋੜੀ ਹੈ ਜੀ ਅੱਛਾ ਇਹ ਸਿੰਧੀ ਹੈ ਇਹਨਾਂ ਦਾ ਨਸਲ ਦਾ ਫਰਕ ਹੁੰਦਾ ਪਾ ਲਗਾ ਤੇ ਇਹਦਾ ਕੀ ਫਰਕ ਹੁੰਦਾ ਜੀ ਇਹਦਾ ਕਲਰ ਫਰਕ ਹੈਗਾ ਇਹਦੇ ਮੇਨ ਅੱਛਾ ਇਹ ਹੁਣ ਅੱਛਾ ਕੁਝ ਸਪੈਸ਼ਲ ਹੈ ਹਾਂਜੀ ਇਹ ਡਿਫਰੈਂਟ ਆ ਇਹ ਡਿਫਰੈਂਟ ਇਸ ਤਰੀਕੇ ਨਾਲ ਨਹੀਂ ਇਹ ਤੁਸੀਂ ਲਾਈਕ ਉਹ ਜਿੱਦਾਂ ਉਹ ਵੀ ਬੰਨਿਆ ਇਹ ਨੱਥ ਕਹਿਤਾ ਤੁਸੀਂ ਇਹਨੂੰ ਕੀ ਕਿਹਾ ਭਲਾ ਨਹੀਂ ਲਗਾਮ ਹੀ ਹੈ ਲਗਾਮ ਅੱਛਾ ਲਗਾਮ ਹੀ ਪਾਈ ਜਸਟ ਇਹ ਵੈਸੇ ਹੀ ਦਾ ਆਪਸ ਹਾਂ ਇਹ ਸਵਾਰੀ ਲਈ ਲਗਾਮ ਪਾਈ ਜਾਂਦੀ ਆ ਇਹ ਕੰਟਰੋਲ ਕਰਨ ਲਈ ਘੋੜੇ ਨੂੰ ਅੱਛਾ ਕੰਟਰੋਲ ਕਰਨ ਲਈ ਠੀਕ ਉਹਦੇ ਨਾਲ ਕੰਟਰੋਲ ਨਹੀਂ ਹੁੰਦਾ ਨਹੀਂ ਉਹਦੇ ਨਾਲ ਇਹ ਤੇ ਬੰਨਣ ਲਈ ਆ ਅੱਛਾ ਬੰਨਣ ਲਈ ਆ ਠੀਕ ਹੈ ਵੀ ਮੈਨੂੰ ਪਤਾ ਨਹੀਂ ਇਹ ਚੀਜ਼ਾਂ ਨਾ ਕਦੀ ਮੈਂ ਇਹਨਾਂ ਦੀ ਖਾਸੀਅਤ ਸਿੰਧੀ ਦੀ ਇਸ ਆ ਕਿ ਇਹਨਾਂ ਦੀ ਚਾਲ ਮਤਲਬ ਬਾਈਕ ਦੀ 45 ਕਿਲੋਮੀਟਰ ਸਪੀਡ ਨਾਲ ਚੱਲਦੀ
ਠੀਕ ਹੈ ਅਭੀ ਤਾਂ ਕਿ ਤੂੰ ਵੀ ਗੱਲ ਕਰਨ ਡਿਆ ਕੋਈ ਵੀ ਲਾਈਕ ਪੈਰ ਜੇ ਕਿਸੇ ਦੇ ਹੁਣ ਤੇ ਕਿਵੇਂ ਕੀ ਚਲੋ ਜਿੰਨੀ ਕਿ ਮੈਨੂੰ ਨੌਲੇਜ ਹੈ ਨਾ ਜਿੱਦਾਂ ਆੜਾ ਆੜਾ ਪੈਰ ਦਾ ਨਹੀਂ ਉਹਦੇ ਚਲਾ ਪੀਸ ਨੌ ਤੋਂ ਲੈ ਕੇ ਉੱਪਰ ਵਾਲਾ ਕਈਆਂ ਦੇ ਨੇ ਵੀ ਚੀਜ਼ ਆਹ ਚੀਜ਼ ਹੁੰਦੀ ਜਿਹੜੀ ਆ ਇਹ ਚੀਜ਼ ਜ਼ਿਆਦਾ ਲੰਮੀ ਹੋਵੇ ਨਾ ਮਤਲਬ ਕਿ ਉਹ ਆਪਾਂ ਘੋੜੀ ਨੂੰ ਚੰਗੀ ਨਹੀਂ ਮੰਨ ਸਕਦੇ ਇਦਾਂ ਹੁੰਦਾ ਕੁਝ ਗਾਮਚੀ ਉਹ ਵਰਡ ਜਿਹੜਾ ਵੀਰ ਹੁਣੇ ਬੋਲ ਰਹੇ ਉਹ ਗਾਮਚੀ ਕਹਿੰਦੇ ਆ ਉਹ ਜ਼ਿਆਦਾ ਲੰਬੀ ਜ਼ਿਆਦਾ ਤੇਜ਼ ਚੱਲ ਨਹੀਂ ਸਕਦੀ ਜਿਹੜੀ ਜ਼ਿਆਦਾ ਲੰਬੀ ਹੋਏਗੀ ਉਹ ਜਦਾਂ ਤੁਸੀਂ ਕਹਿ ਪਾ ਗਿਆ ਲਈ ਜੇ ਬੰਦਾ 7 ਫੁੱਟ ਦਾ ਆਵਾ ਕਿ ਉਹ ਜ਼ਿਆਦਾ ਤੇਜ਼ ਨਹੀਂ ਦੌੜ ਸਕੇ ਨਹੀਂ ਅੱਛਾ ਉਹ ਚੀਜ਼ ਹੋਗੀ ਇਹ ਉਹ ਚੀਜ਼ ਆ ਉਹਨਾਂ ਦੀ ਆਪਣੀ ਦੀ ਖੂਬੀ ਆ ਇਹਨਾਂ ਦੀ ਆਪਣੀ ਇਹਨਾਂ ਦੀ ਲਾਈਫ ਕਿੰਨੀ ਕੁ ਹੁੰਦੀ ਹੈ ਵੈਸੇ ਜਸ ਨੌਲੇਜ ਲਈ ਤੇ 60 ਸਾਲ 70 ਸਾਲ ਦੀ ਹੁੰਦੀ ਆ ਬਾਕੀ ਡਿਪੈਂਡ ਕਰਦਾ ਕਿ ਕਿੱਦਾਂ ਕੇਅਰ ਕਿੰਨੀ ਕਰਦੇ ਕੇਅਰ ਤੇ ਕੇਅਰ ਤੇ ਹਾਂਜੀ ਠੀਕ ਹੈ ਨਾਰਮਲੀ 20 25 ਸਾਲ ਮਿਨੀਮਮ ਘੋੜੇ ਢਾਈ 3 ਲੱਖ ਰੁਪਏ ਬਾਕੀ ਇਹ ਨਾ ਆਖਿਓ ਵੀ ਗੱਡੀ ਵਾਲੇ ਤੇ ਮੈਂ ਵਿਰੋਧ ਆ ਨਹੀਂ ਨਹੀਂ ਜਸਟ ਮੈਂ ਮੇਰਾ ਨਾ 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 ਉਹ ਮੇਰਾ ਵੀ ਇੱਕ ਨਾ ਪਤਾ ਕੀ ਸੀ ਵੀ ਯੂਥ ਨੂੰ ਨਹੀਂ ਪਤਾ ਇਸ ਚੀਜ਼ਾਂ ਦਾ ਵੀ ਯੂਥ ਇਸ ਚੀਜ਼ ਤੋਂ ਬਹੁਤ ਵਾਂਦਾ ਹੋ ਰਿਹਾ ਗੱਡੀਆਂ ਵਾਲੇ ਭੱਜੀ ਜਾਂਦੇ ਨੇ ਮੋਟਰਸਾਈਕਲ ਵਾਲੇ ਭੱਜੀ ਜਾਂਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਸ਼ੌਂਕ ਨਹੀਂ ਪਤਾ ਹਨਾ ਵੀ ਨਹੀਂ ਨਹੀਂ ਠੀਕ ਹੈ ਜਾਂਡਾ ਤੈਨੂੰ ਪਤਾ ਕੋਈ ਇਹਨਾਂ ਚੀਜ਼ਾਂ ਬਾਰੇ ਹਾਂਜੀ ਭਾਜੀ ਕੀ ਬਹੁਤ ਮਹਿੰਗੀਆਂ ਚੀਜ਼ਾਂ ਅੱਛਾ ਨਾਲੇ ਉੱਧਰ ਖਾਣ ਪੀਣ ਦੇ ਪ੍ਰੋਗਰਾਮ ਉਹਦੇ ਬਾਰੇ ਮੈਨੂੰ ਜ਼ਿਆਦਾ ਪਤਾ ਉੱਧਰ ਪੁੱਛਿਆ ਜੇ ਕੁਝ ਅੱਛਾ ਪਕੌੜੇ ਇੱਕ ਵਾਰੀ ਖਾਲੇ ਹੁੰਦੇ ਨੇ ਖਾਣੇ ਆ ਤੇ ਵੈਸੇ ਸਾਡੇ ਫੁੱਫੜ ਜੀ ਇਹ ਤੁਹਾਡੇ ਲਈ ਫੈਮਿਲੀ ਚੋਂ ਵੈਸੇ ਹੈ ਨਾ ਹਾਂਜੀ ਹਾਂਜੀ ਸਾਡੀ ਤੇ ਕਿੰਨੇ ਕੁ ਪੁਰਾਣੇ ਵੈਸੇ ਲੱਗੇ ਹੋਏ ਆ ਇਹ ਤਕਰੀਬਨ 67 ਸਾਲ ਪਹਿਲਾਂ ਤਾਂ ਸ਼ੁਰੂ ਤੋਂ ਚੱਲੇ ਸ਼ੁਰੂ ਤੋਂ ਚੱਲੇ ਦਾਦੇ ਵੱਲੋਂ ਚੱਲੇ ਜਾਂਦੇ ਮਾਲਵਾੜੀ ਹੈ ਨਹੀਂ ਕੋਈ ਹੈ ਨਾ ਚੱਲ ਫਿਰ ਚੱਲ ਵਿਖਾ ਉੱਤੇ ਲਗਾਮ ਨੀ ਪੈਂਦੀ ਜ਼ੋਰ ਹੁੰਦਾ ਇੱਕ ਜਣਾ ਪੂਰੀ ਤੇਜ਼ ਘੋੜਾ ਭਜਾ ਕੇ ਦੂਜੇ ਕੋਲ ਪਹੁੰਚਦਾ ਹੁੰਦਾ ਸੀ ਉਹਨੂੰ ਸੁਣਾ ਦਿੰਦਾ ਹੁੰਦਾ ਸੀ ਦੂਜਾ ਫੇਰ ਭਜਾ ਕੇ ਅੱਗੇ ਪਹੁੰਚਦਾ ਹੁੰਦਾ ਸੀ ਅੱਛਾ ਏਦਾਂ ਸੁਣਾ ਸਭ ਤੋਂ ਤੇਜ਼ ਜਾਂਦਾ ਹੁੰਦਾ ਸੀ ਤੇਜ਼ ਜਾਂਦਾ ਪੁਰਾਣੇ ਵੇੜੇ ਦੇ ਉਹ ਕਿਹੜੇ ਚਿੱਠੀਆਂ ਹੁੰਦੀਆਂ ਚਿੱਠੀਆਂ ਨੇ ਇਹ ਵੀ ਗੱਲ ਹੈ ਇਹਦੇ ਜਸਟ ਤੁਸੀਂ ਉਦਾਂ ਬੰਨੇ ਹੋਏ ਆ ਕੇਲ ਸਜਾਵਟ ਦਾ ਝਾਂਜਰਾ ਵਗੈਰਾ ਸੇ ਪਾਈਆਂ ਬਾਈ ਇਹਦੀ ਵੀ ਸਜਾਵਟ ਅਸੈਸਰੀ ਹੈਗੀ ਆ ਬਾਈ ਅਸੈਸਰੀ ਆ ਜਿਦਾਂ ਨਵੀਂ ਬੋਟੀ ਦੀ ਸਜਾਈ ਹਾਂਜੀ ਅੱਛੇ ਇਹਨਾਂ ਨੂੰ ਆਪਾਂ ਸਜਾ ਕੇ ਰੱਖੀ ਰੱਖੀ ਹੈ ਨੇ ਠੀਕ ਹੈ ਜੈਂਟੇ ਤੇਰਾ ਪ੍ਰੋਗਰਾਮ ਤੇ ਇੱਧਰ ਲੈ ਬੰਨਿਆ ਫਿਰ ਤੂੰ ਇੱਧਰ ਹੀ ਚੱਲ ਜਾ ਫਿਰ ਤੇਰਾ ਖਾਣ ਪੀਣ ਦਾ ਨਹੀਂ ਭਰਾ ਆਈ ਨਹੀਂ ਕੋਈ ਸ਼ਕੀਨ ਸ਼ਕੂਨ ਸ਼ਕੀਨ ਤੁਸੀਂ ਤੇ ਹੋਰ ਭਰਾ ਜੀ ਤੇ ਗੱਲ ਕਰਦੀ ਆ ਵੀ ਅੱਜ ਤੁਹਾਨੂੰ ਇੱਥੇ ਗੱਡੀਆਂ ਦੇ ਸ਼ਕੀਨ ਨਹੀਂ ਮਿਲਨੇ ਅੱਜ ਤੁਹਾਨੂੰ ਇੱਥੇ ਘੋੜਿਆਂ ਦੇ ਸ਼ਕੀਨ ਮਿਲਨੇ ਆ ਸਾਰੇ ਤੇ ਜਿਹੜੇ ਕਿ ਇਲਾਕੇ 'ਚ ਕਹਿੰਦੇ ਵੀ ਇਸ ਸਰਕਲ ਹਰੇਕ ਦਾ ਇੱਕ ਸਰਕਲ ਹੁੰਦਾ ਕਿਸੇ ਦਾ ਗੱਡੀਆਂ ਦਾ ਹੁੰਦਾ ਕਿਸੇ ਦਾ ਕਿਸ ਤਰੀਕੇ ਦਾ ਤਾਂ ਇੱਥੇ ਸਾਰੇ ਘੋੜੀਆਂ ਵਾਲੇ ਇਹ ਹੁਣ ਇੱਥੇ ਅੱਛਾ ਇਹਦੇ ਮਾਲ ਵਾਲੀ ਘੋੜਾ ਇਹਦੀ ਕੀ ਖਾਸੀਅਤ ਹੁੰਦੀ ਆ ਭਾਜੀ ਇਹਦੀ ਮਾਲਵਾੜੀ ਜਿੱਦਾਂ ਸਿੱਧੀ ਨਸਲ ਆ ਉਦਾਂ ਹੀ ਮਾਲਵਾੜੀ ਨਸਲ ਆ ਅਲੱਗ ਹੋ ਜਾਂਦੀ ਨੁਕਰੇ ਨਾਲੋਂ ਅਲੱਗ ਹੋ ਜਾਂਦੀ ਆ ਠੀਕ ਹੈ ਕੰਨ ਬਹੁਤ ਜੁੜਦੇ ਆ ਆਪਸ ਇਹਨਾਂ ਦੀ ਹਾਈਟ 70-70 ਇੰਚ ਚੱਲ ਜਾਂਦੀ ਹੁਣ ਆਹ ਘੋੜਾ 60 ਇੰਚ ਆ ਅੱਛਾ ਨਵੀਂ ਘੋੜਾ ਹੈ ਜੀ ਇਹਦਾ ਹਾਂਜੀ ਇਹਦੀ ਮੀਟਿੰਗ ਫੀਸ ਵੀ ਬਹੁਤ ਜ਼ਿਆਦਾ ਵਾ ਓ ਘੋੜਾ ਨਹੀਂ ਜੇ ਆਪਾਂ ਕਹਿ ਸਕਦੇ ਹਾਂ ਕਿ ਕਰੋੜਾਂ 'ਚ ਇਹਦੀ ਕੀਮਤ ਹੈ ਆਪਾਂ ਗਲਤ ਨਹੀਂ ਕਹਿ ਰਹੇ ਨੇ ਅੱਛਾ ਹਾਂਜੀ ਹਾਂਜੀ ਬਹੁਤ ਸੋਹਣਾ ਘੋੜਾ ਵਾ ਦੇਖੋ ਇਹ ਬਾਜ ਘੋੜਾ ਜੀ ਉੱਥੇ ਪਾਦਲੇ ਵਾਲਾ ਉਹਦਾ ਬੱਚਾ ਉਹ ਟੋਲੈਸਟ ਮਾਲਵਾੜੀ ਹਾਰਸ ਆ 70 ਇੰਚ ਹਾਈਟ ਆ ਉਹਦੀ ਜਿਹੜਾ ਇਹ ਬੱਚਾ ਵੱਡੇ ਤੋਂ ਵੱਡਾ ਇਹ ਤਾਂ ਘੋੜਾ ਵੈਸੇ ਕਿੰਨੇ ਇੰਚ ਚੱਲ ਜਾਂਦਾ 70 ਇੰਚ 70 ਇੰਚ ਕਹਿੰਦਾ ਇਹ ਉਹਦੀ ਜਿੱਥੇ ਭਾਜੀ ਬੈਠੇ ਆ ਉੱਥੋਂ ਤੱਕ ਕਮਰ ਤੱਕ ਗੱਲ ਕਰ ਰਿਹਾ ਮੈਂ ਅੱਛਾ ਉੱਥੋਂ ਤੱਕ ਗੱਲ ਨਹੀਂ ਕਰ ਰਿਹਾ ਗੱਲ ਨਹੀਂ ਕਰ ਰਿਹਾ ਇਹ ਜਦੀ ਬਹੁਤ ਹਾਲ ਆ ਵੀ ਇਹਨੇ ਕਾਫੀ ਨਹੀਂ ਪਾਉਂਦਾ ਹਾਂ ਪਿੰਡ ਗੱਡੂ ਵਾਲੇ ਲੱਗੇ ਆ
ਘੋੜੀ ਤੇ ਜਾਇਆ ਕਰੇ ਚੰਡੀਗੜ੍ਹ ਜਿੱਦਾਂ ਜੱਗਾ ਕਹਿੰਦਾ ਘੋੜੀ ਪਾਈ ਹੋਵੇ ਚੰਡੀਗੜ੍ਹ ਨੂੰ ਕਰਦਾ ਪਰ ਅਸੀਂ ਜਾਂਚ ਨੀ ਦਿੱਤੀ ਜਦੋਂ ਲੈ ਕੇ ਮੈਨੂੰ ਚੜ੍ਹਨਾ ਨੀ ਆਉਂਦਾ ਘੋੜੀ ਤੇ ਦੋਸਤੋ ਇਹ ਬਾਕੀ ਬਾਈ ਹੁਣਾਂ ਨੇ ਸਫਾਵਾ ਹੀ ਲਾਈਕ ਇਕੱਠ ਹੋ ਜਾਂਦਾ ਜੇ ਲੋਕ ਆਈ ਜਾਂਦੇ ਨੇ ਆਪਾਂ ਬੜਾ ਸਿਸਟਮ ਤੇ ਸਾਰਾ ਫਰੈਂਡ ਸਰਕਲ ਹੀ ਹੈ ਤੇ ਇਹ ਚੀਜ਼ਾਂ ਵੀ ਚਲੋ ਇੱਕ ਸ਼ੁਕਲ ਮੇਲਾ ਹੁੰਦਾ ਸੀ ਤੇ ਪਹਿਲੀਆਂ ਜਦੋਂ ਆਪਾਂ ਅੱਜ ਕੱਲ੍ਹ ਗੈਟ ਟੂਗੈਦਰ ਕਰਦੇ ਹਾਂ ਵੀ ਹਾਂ ਵਿਆਹ ਜਾਈਦਾ ਪਾਰਟੀ ਕਰ ਲਈ ਦੀ ਹੈ ਤੇ ਉਹ ਚੀਜ਼ ਇਹ ਵੀ ਇੱਕ ਸ਼ੌਂਕ ਹੈ ਵੱਖਰੇ ਸ਼ੌਂਕ ਨੇ ਪੰਜਾਬੀਆਂ ਦੇ ਹੁੰਦੇ ਸੀ ਪਹਿਲੀਆਂ 'ਚ ਰੋਇਲ ਸ਼ੌਂਕ ਦੇ ਨੂੰ ਕਿਹਾ ਜਾਂਦਾ ਅਤੇ ਮੈਂ ਵੀ ਚਲੋ ਮੇਰਾ ਸਰਕਲ ਨਹੀਂ ਹੈਗਾ ਇੱਦਾਂ ਦਾ ਪਰ ਹਾਂ ਮੌਕਾ ਮਿਲਿਆ ਹਰਮੀਤ ਨੇ ਇਨਵਾਈਟ ਕੀਤਾ ਸੀ ਅਤੇ ਫਿਰ ਮੈਂ ਕਿਹਾ ਚੱਲ ਆਪਾਂ ਵੀ ਇਹ ਚੀਜ਼ ਕਵਰ ਕਰ ਦਿੰਦੇ ਜੇ ਲੱਗਿਆ ਕਵਰ ਕਰਨਾ ਇਸ ਕਰਕੇ ਵੀ ਇੱਕ ਵੱਖਰੀ ਚੀਜ਼ ਹੈ ਬਾਕੀ ਤੁਹਾਨੂੰ ਨਾਲ ਦੱਸੀ ਜਾਵਾਂਗੇ ਆਪਾਂ ਦੋਸਤੋ ਇਹ ਇਹਨਾਂ ਨੇ ਅੱਜ ਰਾਈਡ ਰੱਖੀ ਸੀ ਜਿਵੇਂ ਗੱਡੀਆਂ ਦੀ ਰੱਖਦੇ ਨਾ ਘੋੜਿਆਂ ਦੀ ਰੱਖੀ ਸਾਰੀ ਸਾਰੀ ਪਹਿਲਾਂ ਆਪਣੇ ਪਿੰਡ 'ਚੋਂ ਗੇੜਾ ਮਾਰਨਾ ਆਪਾਂ ਗੱਡੀ 'ਚੋਂ ਸ਼ੂਟ ਕਰਨ ਲੱਗੇ ਹਾਂ ਇਹ ਤੁਹਾਨੂੰ ਦਿਖਾਉਣ ਵਾਸਤੇ ਵੀ ਇਹ ਵੀ ਦੋਸਤੋ ਇਹ ਟਾਂਗਾ ਐਕਚੁਅਲ 'ਚ ਪਹਿਲਾਂ ਦੀ ਗੱਡੀ ਇਹਨੂੰ ਕਿਹਾ ਜਾਂਦਾ ਸੀ ਪੁਰਾਣੇ ਟਾਈਮ ਦੀ ਤੇ ਏਦਾਂ ਵਿਆਹਾਂ ਵਿਊਹਾਂ ਤੇ ਮੇਲਿਆਂ ਦੇ ਇਹਦੇ ਤੇ ਵੀ ਜਾਂਦੇ ਹੁੰਦੇ ਲੋਕ ਟਰੈਵਲ ਕਰਦੇ ਹੁੰਦੇ ਸੀ ਦੋਸਤੋ ਇਹ ਸੀਗੀ ਰਾਈਡ ਸਾਡੀ ਅੱਜ ਦੀ ਤੇ ਕਾਫੀ ਫਨ ਰਿਹਾ ਵੈਸੇ ਬਹੁਤ ਆਨੰਦ ਆਇਆ ਬਹੁਤ ਜ਼ਿਆਦਾ ਤੇ ਉਮੀਦ ਆ ਕਿ ਤੁਸੀਂ ਵੀ ਇਹਨੂੰ ਇੰਜੋਏ ਕਰ ਰਹੇ ਹੋਗੇ ਵੀ ਸ਼ੌਂਕ ਸੀ ਪਹਿਲੀਆਂ ਜਿੱਦਾਂ ਲਾਈਕ ਰੂਟੀਨ 'ਚ ਯੂਜ਼ ਕਰਦੇ ਹੁੰਦੇ ਸੀ ਅੱਜ ਕੱਲ੍ਹ ਬਹੁਤ ਚਿਰਾਂ ਬਾਅਦ ਮੈਂ ਵੀ ਵੇਖਿਆ ਕਿ ਆਪਣੇ ਭਰਾ ਨੇ ਇਕੱਠੇ ਕਰਕੇ ਸਾਰੇ ਬੇਲੀਆਂ ਦੇ ਨਾਲ ਘੋੜੀਆਂ ਰੱਖੀਆਂ ਸੀ ਤੇ ਬੜਾ ਵਧੀਆ ਚਲੋ ਇਹ ਫਲਾਲਾ ਕੀਤਾ ਤੇ ਇਹ ਵੀ ਇੱਕ ਸ਼ੌਂਕ ਹੈ ਜਿਹੜੇ ਕਿ ਬੜੇ ਮਹਿੰਗੇ ਸ਼ੌਂਕਾਂ 'ਚ ਆਉਂਦਾ ਅੱਗੇ ਵੀ ਦੱਸਿਆ ਜਿਵੇਂ ਤੇ ਇੱਦਾਂ ਮੇਲਿਆਂ ਦੇ ਪਹਿਲਾਂ ਲੋਕ ਇੱਦਾਂ ਹੀ ਜਾਂਦੇ ਸੀ ਆਪਣੀਆਂ ਘੋੜੀਆਂ ਲੈ ਕੇ ਉੱਥੇ ਇਹਨਾਂ ਦੀ ਟੌਰ ਹੁੰਦੀ ਹੈ ਨਾ ਇਹਦੀ ਜ਼ਿਆਦਾ ਵਧੀਆ ਅਤੇ ਕਿਹੜੀ ਚੀਜ਼ ਕਰਦੀ ਹੈ ਜਿਵੇਂ ਅੱਗੇ ਤੁਸੀਂ ਦੇਖਿਆ ਵੀ ਕੋਈ ਭੰਗੜਾ ਪਾਉਂਦੀ ਸੀ ਕੋਈ ਡਾਂਸ ਇੱਦਾਂ ਤੁਸੀਂ ਕਹਿ ਸਕਦੇ ਹੋ ਢੋਲ ਦੇ ਡਗੇ 'ਤੇ ਇਹ ਚੀਜ਼ਾਂ ਹੁੰਦੀਆਂ ਨੇ ਅਤੇ ਅੱਜ ਅਸੀਂ ਹੁਣ ਇਹ ਚੀਜ਼ ਜਿਹੜੀ ਹੈ ਅਤੇ ਇਹ ਹੈਗੀ ਹੈ ਹੁਣ ਪਹੁੰਚ ਗਏ ਆਪਾਂ ਵਾਪਸ ਫਿਰ ਤੇ ਇਹ ਫਿਰ ਅਸੀਂ ਵਾਪਸ ਆ ਗਏ ਹਾਂ